Hello students, this is Manpreet Singh from Pre-Agencies. ਅੱਜ ਆਪਾਂ ਸਾਡੇ Pre-Agencies ਦੇ ਪੇਜ ਤੋਂ ਲਾਈਵ ਹੋ ਰਹੇ ਆ ਬਿਕੋਜ਼ ਇੱਕ ਬਹੁਤ ਹੀ ਵਧੀਆ ਕਾਲਜ ਜਿਹੜਾ ਕਿ ਅਸੀਂ ਰਿਪਰੈਜ਼ੈਂਟ ਕਰਦੇ ਹਾਂ, ਕਾਲਜ ਆਫ ਦ ਰੌਕੀਜ਼, ਉਹਦੇ ਮਾਰਕੀਟਿੰਗ ਮੈਨੇਜਰ ਮਿਸਟਰ ਨਵਨੀਤ ਸਿੰਘ ਤੁਹਾਡੇ ਨਾਲ ਕੁਝ ਗੱਲਾਂ ਸ਼ੇਅਰ ਕਰਨਗੇ ਕਾਲਜ ਬਾਰੇ ਅਤੇ ਦੱਸਣਗੇ ਤੁਹਾਨੂੰ ਵੀ ਕਿਉਂ ਇਸ ਕਾਲਜ ਜਾਣਾ ਚਾਹੀਦਾ ਅਤੇ ਕੀ ਫਾਇਦੇ ਹੈਗੇ ਆ ਤਾਂ ਕੈਨੇਡਾ 'ਚ ਪੜ੍ਹਨ ਦੇ ਕੀ ਪਰਕਸ ਹੈਗੇ ਆ ਅਤੇ ਬੈਨੀਫਿਟਸ ਕੀ ਆ। ਸਭ ਤੋਂ ਪਹਿਲਾਂ ਆਪਾਂ ਇੰਟਰੋਡਿਊਸ ਕਰੀਏ, ਉਹਨਾਂ ਨੂੰ ਵੈਲਕਮ ਕਰਦੇ ਹਾਂ ਮਿਸਟਰ ਨਵਨੀਤ ਸਿੰਘ ਜੀ ਨੂੰ। ਨਵਜੀਤ ਜੀ, ਵੈਲਕਮ ਟੂ ਆਰ ਲਾਈਵ ਸਟ੍ਰੀਮ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਥੈਂਕ ਯੂ ਸੋ ਮਚ ਸਰ ਫॉर ਦਿਸ ਅਪੋਰਚੁਨਿਟੀ ਐਂਡ ਆਫ ਕੋਰਸ ਅੱਜ ਆਪਾਂ ਕਾਲਜ ਆਫ ਦ ਰੌਕੀਜ਼ ਬਾਰੇ ਬਰੀਫਲੀ ਡਿਸਕਸ ਕਰਾਂਗੇ ਐਂਡ ਆਈਲ ਬੀ ਮੋਰ ਦੈਨ ਹੈਪੀ ਟੂ ਆਨਸਰ ਆਲ ਦ ਕੁਐਸਚਨਸ ਕਮਿੰਗ ਆਵਰ ਵੇ। ਸ਼ੋਰ, ਥੋੜ੍ਹਾ ਜਿਹਾ ਆਪਾਂ ਸਟਾਰਟ ਕਰ ਸਕਦੇ ਹਾਂ। ਤੁਸੀਂ ਆਪਣੇ ਕਾਲਜ ਬਾਰੇ ਬੱਚਿਆਂ ਨੂੰ ਥੋੜ੍ਹਾ ਇੰਟਰੋਡਕਸ਼ਨ ਦੇ ਦਿਓ ਜਿਨ੍ਹਾਂ ਨੂੰ ਨਹੀਂ ਪਤਾ ਕਾਲਜ ਆਫ ਦ ਰੌਕੀਜ਼ ਬਾਰੇ। ਹਾਂਜੀ ਜ਼ਰੂਰ। ਪਹਿਲੀ ਗੱਲ ਤਾਂ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਤਾਂ ਇਹ ਹੈਗੀ ਹੈ ਕਿ ਕਾਲਜ ਆਫ ਦ ਰੌਕੀਜ਼ ਇਜ਼ ਅ ਗਵਰਨਮੈਂਟ ਫੰਡਡ ਪਬਲਿਕ ਕਾਲਜ। ਸੋ ਇਹ ਇੱਕ ਪਬਲਿਕ ਇੰਸਟੀਟਿਊਸ਼ਨ ਆ, ਕਾਫੀ ਪੁਰਾਣਾ ਇੰਸਟੀਟਿਊਸ਼ਨ ਆ। ਸੋ ਜੋ ਵੀ ਸਟੂਡੈਂਟਸ ਕਾਲਜ ਆਫ ਦ ਰੌਕੀਜ਼ ਚੂਜ਼ ਕਰਦੇ ਨੇ ਜਾਂ ਜਿਨ੍ਹਾਂ ਨੂੰ ਵੀ ਆਪਾਂ ਕਾਲਜ ਆਫ ਦ ਰੌਕੀਜ਼ ਸੁਜੈਸਟ ਕਰਦੇ ਆ, ਉਹਨਾਂ ਨੂੰ DLI ਨੰਬਰ ਜਾਂ ਆਪਣੇ ਵਰਕ ਪਰਮਿਟ ਰਾਈਟਸ ਬਾਰੇ ਕੋਈ ਵੀ ਸਟ੍ਰੈਸ ਲੈਣ ਦੀ ਲੋੜ ਨਹੀਂ ਹੈਗੀ ਬਿਕੋਜ਼ ਇਹ ਗਵਰਨਮੈਂਟ ਫੰਡਡ ਕਾਲਜ ਹੈਗਾ ਤਾਂ ਬੱਚਿਆਂ ਦੇ ਵਰਕ ਪਰਮਿਟ ਰਾਈਟਸ ਐਂਡ ਐਵਰੀਥਿੰਗ ਇਜ਼ ਟੋਟਲੀ ਸਿਕਿਉਰਡ। ਜਿਹੜੀ ਲੋਕੇਸ਼ਨ ਇਹਦੀ ਹੈਗੀ ਆ, ਇਹ ਹੈਗੀ ਆ ਕ੍ਰੈਨਬਰੂਕ, ਬ੍ਰਿਟਿਸ਼ ਕੋਲੰਬੀਆ। ਲੋਕੇਸ਼ਨ ਬਾਰੇ ਮੈਂ ਅੱਗੇ ਜ਼ਰੂਰ ਡਿਟੇਲ ਦੇ ਵਿੱਚ ਡਿਸਕ੍ਰਾਈਬ ਕਰੂੰਗਾ। ਟੋਟਲ 7 ਕੈਂਪਸਿਸ ਹੈਗੇ ਨੇ ਬਟ ਜਿਹੜਾ ਮੇਨ ਕੈਂਪਸ ਹੈਗਾ ਉਹ ਕ੍ਰੈਨਬਰੂਕ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੈਗਾ। 1975 ਦੇ ਵਿੱਚ ਕਾਲਜ ਆਫ ਦ ਰੌਕੀਜ਼ ਜਿਹੜਾ ਹੈਗਾ ਸਟਾਰਟ ਹੋਇਆ ਸੀਗਾ। ਸੋ ਕਾਫੀ ਪੁਰਾਣਾ ਇੱਕ ਇੰਸਟੀਟਿਊਸ਼ਨ ਆ, ਕਾਫੀ ਸਾਰੇ ਕੋਰਸਿਸ ਦੇ ਵਿੱਚ ਅਵੇਲੇਬਲ ਨੇ ਵਿਦ ਅ ਵੈਰੀ ਕਾਸਟ ਇਫੈਕਟਿਵ ਵੇ। ਕਾਫੀ ਇੱਕ ਰੀਜ਼ਨੇਬਲ ਟਿਊਸ਼ਨ ਫੀਸ ਦੇ ਨਾਲ ਕਾਲਜ ਆਫ ਦ ਰੌਕੀਜ਼ ਨੂੰ ਆਪਾਂ ਕਹਿ ਸਕਦੇ ਕਿ ਇੱਕ ਕਾਫੀ ਵਧੀਆ ਇੱਕ ਇੰਸਟੀਟਿਊਸ਼ਨ ਪਬਲਿਕ ਗਵਰਨਮੈਂਟ ਫੰਡਡ ਆਪਸ਼ਨ ਹੈਗਾ ਬੱਚਿਆਂ ਦੇ ਕੋਲ। ਤੁਸੀਂ ਲੋਕੇਸ਼ਨ ਬਾਰੇ ਗੱਲ ਕੀਤੀ ਕਿ ਇਹਦੀਆਂ 7 ਲੋਕੇਸ਼ਨ ਆ, ਸਾਰੀਆਂ ਜਿਹੜੀਆਂ 7 ਦੀ 7 ਲੋਕੇਸ਼ਨ ਆਰ ਦੇ ਅਵੇਲੇਬਲ ਟੂ ਇੰਟਰਨੈਸ਼ਨਲ ਸਟੂਡੈਂਟਸ ਔਰ ਕੁਝ ਡੋਮੈਸਟਿਕਲੀ ਵੀ ਅਵੇਲੇਬਲ ਆ ਸਿਰਫ? ਜਿਹੜਾ ਕ੍ਰੈਨਬਰੂਕ ਹੈਗਾ, ਜਿਹੜਾ ਮੇਨ ਕੈਂਪਸ ਆਪਾਂ ਜਿਹੜਾ ਕਹਿ ਸਕਦੇ ਆ, ਉਹ ਹੈਗਾ ਇੰਟਰਨੈਸ਼ਨਲ ਸਟੂਡੈਂਟਸ ਲਈ। ਬਾਕੀ ਸਾਰੇ ਜਿਹੜੇ ਕੈਂਪਸਿਸ ਆ ਉਹ ਡੋਮੈਸਟਿਕ ਸਟੂਡੈਂਟਸ ਲਈ ਆ ਜਾਂ ਫਿਰ ਆਪਾਂ ਕਹਿ ਸਕਦੇ ਆ ਕਿ ਟ੍ਰੇਡ ਪ੍ਰੋਗਰਾਮਸ ਲਈ ਆ। ਸੋ ਆਪਣੇ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ, ਆਪਾਂ ਜਿਹੜੇ ਕਹਿ ਸਕਦੇ ਕਿ ਆਪਣੀ ਕਮਿਊਨਿਟੀ ਦੇ ਬੱਚੇ ਨੇ, ਉਹਨਾਂ ਦੇ ਲਈ ਜਿਹੜਾ ਕ੍ਰੈਨਬਰੂਕ ਮੇਨ ਕੈਂਪਸ ਆ। ਬਾਕੀ ਸਾਰੇ ਕੈਂਪਸਿਸ ਵੀ ਲਾਗੇ ਲਾਗੇ ਨੇ, ਇਦਾਂ ਨਹੀਂ ਹੈਗਾ ਕਿ ਕੋਈ ਬਹੁਤ ਦੂਰ ਆ, ਜਿੱਦਾਂ ਕੋਈ ਹਾਫ ਐਨ ਆਵਰ, ਕੋਈ 45 ਮਿੰਟਸ ਦੀ ਦੂਰੀ ਤੇ ਆ। ਜਿੱਦਾਂ ਜਿਹੜਾ ਮੇਨ ਦੋ ਕੈਂਪਸ ਕ੍ਰੈਨਬਰੂਕ ਦੇ ਵਿੱਚ ਨੇ, ਇੱਕ ਕਿੰਬਰਲੀ ਦੇ ਵਿੱਚ ਹੈਗਾ, ਇੱਕ ਫਰਨੀ ਦੇ ਵਿੱਚ ਹੈਗਾ, ਇੱਕ ਗੋਲਡਨ ਦੇ ਵਿੱਚ ਹੈਗਾ। ਅਗਰ ਆਪਾਂ ਜਾ ਕੇ ਰਿਸਰਚ ਵੀ ਕਰਾਂਗੇ ਤਾਂ ਇਟਸ ਲਾਈਕ ਹਾਫ ਐਨ ਆਵਰ, 45 ਮਿੰਟਸ, 1 ਆਵਰ ਦੇ ਡਿਸਟੈਂਸ ਤੇ ਹੀ ਜਿਹੜੇ ਸਾਰੇ ਕੈਂਪਸਿਸ ਨੇ ਉਹ ਹੈਗੇ ਨੇ। ਬਟ ਇੰਟਰਨੈਸ਼ਨਲ ਸਟੂਡੈਂਟਸ ਲਈ ਕ੍ਰੈਨਬਰੂਕ ਹੀ ਮੇਨ ਕੈਂਪਸ ਹੈ ਤੇ ਮੋਸਟ ਆਫ ਦਾ ਕੋਰਸਿਸ ਉੱਥੇ ਹੀ ਹੁੰਦੇ ਨੇ ਹਮੇਸ਼ਾ, ਤਿੰਨੋਂ ਸਮੈਸਟਰਸ ਦੇ ਵਿੱਚ। ਓਕੇ, ਸੋ ਸਾਡੇ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਬੱਚੇ ਜਾਂਦੇ ਆ ਉਹਨਾਂ ਨੂੰ ਸਿਰਫ ਕ੍ਰੈਨਬਰੂਕ ਦੇ ਉੱਤੇ ਹੀ ਫੋਕਸ ਕਰਨਾ ਚਾਹੀਦਾ, ਬਾਕੀ ਕੈਂਪਸਿਸ ਬਾਰੇ ਨਹੀਂ ਸੋਚਣਾ ਚਾਹੀਦਾ। ਬਿਲਕੁਲ ਜੀ, ਬਿਲਕੁਲ। ਉਹਨਾਂ ਦੇ ਵਿੱਚ ਬਾਕੀ ਕੈਂਪਸਿਸ ਦੇ ਵਿੱਚ ਟ੍ਰੇਡ ਕੋਰਸਿਸ ਚੱਲਦੇ ਰਹਿੰਦੇ ਨੇ। ਅਗਰ ਉੱਥੇ ਕੈਨੇਡਾ ਜਾ ਕੇ ਕੋਈ ਟ੍ਰੇਡ ਕੋਰਸ ਚੂਜ਼ ਕਰਦੇ ਨੇ ਤਾਂ ਆਫਕੋਰਸ ਉਹ ਫਿਰ ਉਸ ਕੈਂਪਸ ਤੇ ਜਾ ਸਕਦੇ ਨੇ। ਪਰ ਇੱਥੋਂ ਜੇ ਆਪਾਂ ਫਿਲਹਾਲ ਇੱਥੋਂ ਜੇ ਗੱਲ ਕਰੀਏ ਤਾਂ ਕ੍ਰੈਨਬਰੂਕ ਟਾਊਨ ਹੀ ਮੇਨ ਹੈਗਾ। ਓਕੇ, ਸੋ ਹੁਣ ਤੁਸੀਂ ਕੋਰਸਿਸ ਬਾਰੇ ਗੱਲ ਕੀਤੀ ਕਿ ਟ੍ਰੇਡ ਕੋਰਸਿਸ ਦੂਜੇ 'ਚ ਹੈਗੇ ਆ। ਕ੍ਰੈਨਬਰੂਕ ਕੈਂਪਸ ਦੇ ਵਿੱਚ ਕਿਹੜੇ ਕੋਰਸਿਸ ਹੈਗੇ ਜਿਹੜੇ ਆਪਣੇ ਇੰਡੀਆ ਵਾਲੇ ਬੱਚਿਆਂ ਨੂੰ ਮਿਲ ਸਕਦੇ ਆ? ਹਾਂਜੀ, ਇਹ ਕਾਫੀ ਇੱਕ ਐਡਵਾਂਟੇਜ ਹੈਗਾ ਕਾਲਜ ਆਫ ਦ ਰੌਕੀਜ਼ ਦਾ ਕਿ ਸਾਡੇ ਕੋਲ ਜਿਹੜਾ ਪ੍ਰੋਗਰਾਮਸ ਦਾ ਪੂਲ ਆ ਉਹ ਕਾਫੀ ਵੱਡਾ ਆ। ਅਗਰ ਆਪਾਂ ਬਿਜ਼ਨਸ ਤੋਂ ਸਟਾਰਟ ਕਰੀਏ ਤਾਂ ਆਪਣੇ ਕੋਲ ਦੋਨੋਂ ਆਪਸ਼ਨਸ ਅਵੇਲੇਬਲ ਨੇ, ਮਤਲਬ 2 ਈਅਰ ਦੇ ਡਿਪਲੋਮਾਸ ਵੀ ਅਵੇਲੇਬਲ ਨੇ, ਇੱਕ ਫੁੱਲ 4 ਈਅਰ ਦੀ ਡਿਗਰੀ ਵੀ ਹੈਗੀ ਆ। ਮੰਨ ਲਓ ਅਗਰ ਆਪਾਂ ਜਿੱਦਾਂ ਇੱਕ ਜਿਹੜਾ ਬਿਜ਼ਨਸ ਵਾਲਾ ਕੋਰਸ ਹੈ ਕਾਫੀ ਪੋਪੂਲਰ ਹੁੰਦਾ ਹੈ ਆਪਣੇ ਬੱਚਿਆਂ ਦੇ ਵਿੱਚ, ਤੇ ਬਿਜ਼ਨਸ ਦੇ ਵਿੱਚ ਆਪਣੇ ਕੋਲ ਬਿਜ਼ਨਸ ਮੈਨੇਜਮੈਂਟ ਅਕਾਊਂਟਿੰਗ ਦਾ ਡਿਪਲੋਮਾ, ਫਿਰ ਆਪਣੇ ਕੋਲ ਮਾਰਕੀਟਿੰਗ ਦਾ ਡਿਪਲੋਮਾ ਹੈਗਾ ਆ। ਦੈਨ ਵੀ ਹੈਵ ਅ ਬਿਜ਼ਨਸ ਮੈਨੇਜਮੈਂਟ ਡਿਪਲੋਮਾ ਇਨ ਫਾਈਨੈਂਸ਼ੀਅਲ ਸਰਵਿਸਿਜ਼। ਫਾਈਨੈਂਸ਼ੀਅਲ ਸਰਵਿਸਿਜ਼ ਦੇ ਵਿੱਚ ਕਾਫੀ ਜੌਬਸ ਆਉਣ ਵਾਲੇ 5 ਸਾਲਾਂ ਦੇ ਵਿੱਚ ਆਉਣੀਆਂ ਨੇ ਕੈਨੇਡਾ ਦੇ ਵਿੱਚ। ਦੈਨ ਵੀ ਹੈਵ ਅ ਬਿਜ਼ਨਸ ਮੈਨੇਜਮੈਂਟ ਜਨਰਲ ਬਿਜ਼ਨਸ ਆਲਸੋ। ਅਗਰ ਕਿਸੇ ਬੱਚੇ ਨੇ ਫੁੱਲ 4 ਈਅਰ ਡਿਗਰੀ ਕਰਨੀ ਹੈ, ਕਾਫੀ ਬੱਚੇ ਹੁੰਦੇ ਨੇ ਜਿਹੜੇ ਡਿਗਰੀ ਕਰਨਾ ਚਾਹੁੰਦੇ ਨੇ ਜਾਂ ਫੁੱਲ 4 ਈਅਰ ਦੀ, ਦੈਟ ਟੂ ਇਨ ਅ ਵੈਰੀ ਕਾਸਟ ਇਫੈਕਟਿਵ ਵੇ, ਉਹ ਵੀ ਹੈਗੀ ਆ ਸਾਡੇ ਕੋਲ। ਬੈਚਲਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ, ਮੇਜਰ ਇਨ ਸਸਟੇਨੇਬਲ ਬਿਜ਼ਨਸ। ਤਾਂ ਜਿਹੜੀ 4 ਸਾਲ ਦੀ ਡਿਗਰੀ ਆ ਕਾਫੀ ਸਸਤੇ 'ਚ ਆਪਾਂ ਕਰ ਸਕਦੇ, ਕਾਫੀ ਰੀਜ਼ਨਲ ਫੀਸ ਦੇ ਵਿੱਚ। ਉਹਦੇ ਤੋਂ ਬਾਅਦ ਹੌਸਪਿਟੈਲਿਟੀ ਟੂਰਿਜ਼ਮ ਦੇ ਕੋਰਸਿਸ ਹੈਗੇ ਨੇ ਆਪਣੇ ਕੋਲ ਫॉर श्योर।
ਜਿਹੜੇ ਕਿ ਕਾਫੀ ਪਪੂਲਰ ਨੇ ਤੇ ਕਾਫੀ ਜ਼ਿਆਦਾ ਸੈਲੇਬਲ ਨੇ। ਟੂਰਿਜ਼ਮ ਮੈਨੇਜਮੈਂਟ ਡਿਪਲੋਮਾ ਆਪਣੇ ਕੋਲ ਹੈਗਾ ਆ, ਜਿਹਦੇ ਵਿੱਚ ਇੱਕ ਕੋਆਪ ਆਪਸ਼ਨ ਆ। ਸੋ ਕੋਰਸ ਖਤਮ ਹੋਣ ਤੋਂ ਪਹਿਲਾਂ ਬੱਚੇ ਦੀ ਜੌਬ ਲੱਗ ਜੂਗੀ। ਫॉर ਹਸਪਿਟੈਲਿਟੀ ਮੈਨੇਜਮੈਂਟ ਡਿਪਲੋਮਾ ਆਪਣੇ ਕੋਲ ਜ਼ਰੂਰ ਹੈਗਾ ਇੱਕ, ਉਹਦੇ ਵਿੱਚ ਵੀ ਕੋਆਪ ਆਪਸ਼ਨ ਆ, ਉਹ ਵੀ ਬੱਚਾ ਇੰਪਲੋਇਡ ਹੋ ਜਾਊਗਾ। ਦੈਨ ਵੀ ਹੈਵ ਐਨ ਐਡਵੈਂਚਰ ਟੂਰਿਜ਼ਮ ਬਿਜ਼ਨਸ ਆਪਰੇਸ਼ਨਸ ਡਿਪਲੋਮਾ, ਉਹ ਵੀ ਆਪਣੇ ਕੋਲ ਅਵੇਲੇਬਲ ਆ। ਦੈਨ ਅਗਰ ਸਟੂਡੈਂਟ ਨੇ ਮੈਡੀਕਲ ਬੈਕਗ੍ਰਾਉਂਡ ਤੋਂ ਕੀਤੀ ਹੋਈ ਆਪਣੀ 12th, ਦੈਨ ਆਪਣੇ ਕੋਲ ਇੱਕ ਫਿਜ਼ੀਓਥੈਰੇਪੀ ਦਾ ਡਿਪਲੋਮਾ ਆ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਕਿਨਸੀਓਲੋਜੀ ਡਿਪਲੋਮਾ। ਸੋ ਵੀ ਡੂ ਹੈਵ ਅ ਕਿਨਸੀਓਲੋਜੀ ਡਿਪਲੋਮਾ। ਫਿਰ ਆਪਣੇ ਕੋਲ ਨਰਸਿੰਗ ਦਾ ਆਪਸ਼ਨ ਵੀ ਹੈਗਾ, ਪ੍ਰੈਕਟੀਕਲ ਨਰਸਿੰਗ ਡਿਪਲੋਮਾ। ਵੀ ਹੈਵ ਡੈਂਟਲ ਆਪਸ਼ਨ ਆਲਸੋ, ਜਿਹਨੂੰ ਆਪਾਂ ਡੈਂਟਲ ਅਸਿਸਟੈਂਟ ਦਾ ਕੋਰਸ ਕਹਿ ਦਿੰਦੇ ਆ। ਡੈਂਟਲ ਅਸਿਸਟੈਂਟ ਦਾ ਆਪਸ਼ਨ ਵੀ ਹੈਗਾ। ਫਿਰ ਆਪਾਂ ਆਉਂਦੇ ਆ ਉਹਨਾਂ ਕੈਟਾਗਰੀ ਵਾਲੇ ਬੱਚਿਆਂ ਤੇ ਜਿਹੜੇ ਜਾਣਾ ਤਾਂ ਚਾਹੁੰਦੇ ਨੇ ਯੂਨੀਵਰਸਿਟੀ, ਲੇਕਿਨ ਕਿਸੇ ਕਾਰਨ ਕਰਕੇ ਪਰਸੈਂਟੇਜ ਘੱਟ ਰਹਿ ਗਏ ਨੇ, ਜਾਂ ਫਿਰ ਬਜਟ ਨਹੀਂ ਹੈਗਾ ਉਹਨਾਂ, ਬਟ ਸਟਿਲ ਯੂਨੀਵਰਸਿਟੀ 'ਚ ਸਟੱਡੀ ਕਰਨਾ ਚਾਹੁੰਦੇ ਨੇ। ਉਹਨਾਂ ਲਈ ਆਪਣੇ ਕੋਲ ਐਸੋਸੀਏਟ ਡਿਗਰੀ ਦਾ ਆਪਸ਼ਨ ਹੈਗਾ। ਐਸੋਸੀਏਟ ਡਿਗਰੀ ਬੇਸਿਕਲੀ ਮੀਨਸ ਜਿਹੜੇ ਪਹਿਲੇ 2 ਸਾਲ ਨੇ ਉਹ ਤੁਸੀਂ ਬੱਚੇ ਕਾਲਜ ਆਫ ਦਾ ਰੌਕੀਜ਼ 'ਚ ਸਟੱਡੀ ਕਰਨਗੇ, ਤੇ ਅਗਲੇ 2 ਸਾਲ ਫਿਰ ਉਹਨਾਂ ਦਾ ਜਿਹੜਾ ਕ੍ਰੈਡਿਟ ਟ੍ਰਾਂਸਫਰ ਹੋ ਜਾਊਗਾ ਬ੍ਰਿਟਿਸ਼ ਕੋਲੰਬੀਆ ਦੀ ਵੱਖਰੀ ਯੂਨੀਵਰਸਿਟੀਜ਼ ਦੇ ਵਿੱਚ। ਸੋ ਪਹਿਲੇ 2 ਸਾਲ ਉਹ ਫੀਸ ਬਚਾ ਕੇ ਤੇ ਉੱਥੇ ਕਾਲਜ ਆਫ ਦਾ ਰੌਕੀਜ਼ ਤੋਂ ਸਟਾਰਟ ਕਰਕੇ ਤੇ ਫਿਰ ਲਾਸਟ 2 ਇਅਰਸ ਯੂਨੀਵਰਸਿਟੀ ਜਾ ਕੇ ਤੇ ਉੱਥੇ ਫਿਰ ਕੰਪਲੀਟ ਕਰਕੇ ਫੁੱਲ 4 ਇਅਰ ਦੀ ਡਿਗਰੀ ਲੈ ਸਕਦੇ ਨੇ। ਐਸੋਸੀਏਟ ਡਿਗਰੀਜ਼ ਦੇ ਵਿੱਚ ਆਪਣੇ ਕੋਲ 4 ਆਪਸ਼ਨਸ ਨੇ। ਆਰਟਸ ਐਂਡ ਹਿਊਮੈਨਿਟੀਜ਼ ਦੇ ਵਿੱਚ ਡਿਗਰੀ ਹੈਗੀ, ਆਪਣੇ ਕੋਲ ਸਾਇੰਸ ਦੇ ਵਿੱਚ ਹੈਗੀ ਆ। ਵੀ ਡੂ ਹੈਵ ਵਨ ਇਨ এনवायरमेंटल ਸਾਇੰਸ। ਇੱਕ ਕਾਫੀ ਪਪੂਲਰ ਡਿਗਰੀ ਜਿਹੜੀ ਹੈਗੀ ਆ ਉਹ ਹੈਗੀ ਸੋਸ਼ਲ ਵਰਕਰ ਦੇ ਵਿੱਚ ਵੀ, ਆਪਣੇ ਕੋਲ ਸੋਸ਼ਲ ਵਰਕ ਦੇ ਵਿੱਚ ਵੀ ਇੱਕ ਐਸੋਸੀਏਟ ਡਿਗਰੀ ਹੈਗੀ ਆ। ਫਿਰ ਮੰਨ ਲਓ ਅਗਰ ਆਪਾਂ ਜੇ ਗ੍ਰੈਜੂਏਸ਼ਨ ਕਰ ਚੁੱਕੀ ਆ ਤਾਂ ਵੀ ਡੂ ਹੈਵ ਅ ਸਸਟੇਨੇਬਲ ਬਿਜ਼ਨਸ ਪੋਸਟ ਡਿਗਰੀ ਡਿਪਲੋਮਾ ਆਲਸੋ ਅਵੇਲੇਬਲ। ਸਸਟੇਨੇਬਲ ਬਿਜ਼ਨਸ, ਲੈਟ ਮੀ ਟੈਲ ਯੂ, ਅੱਜ ਕੱਲ ਕਾਫੀ ਨਵਾਂ ਇੱਕ ਟ੍ਰੈਂਡ ਚੱਲਿਆ ਹੋਇਆ ਸਪੈਸ਼ਲੀ ਵੈਸਟ ਦੇ ਵਿੱਚ, ਤੇ ਉਹਦੇ ਵਿੱਚ ਵੀ ਕਾਫੀ ਸਾਰੀਆਂ ਜਿਹੜੀਆਂ ਜੌਬਸ ਹੈਗੀਆਂ ਉਹ ਜਨਰੇਟ ਹੋਣ ਵਾਲੀਆਂ, ਕਿਉਂਕਿ ਹੁਣ ਜਿਹੜੀਆਂ ਕੰਪਨੀਜ਼ ਨੇ ਉਹ ਇਸ ਤਰੀਕੇ ਦੇ ਨਾਲ ਬਿਜ਼ਨਸ ਕਰਨ ਲੱਗ ਪਈਆਂ ਕਿ ਉਹ এনवायरमेंट ਨੂੰ ਵੀ ਨੁਕਸਾਨ ਨਾ ਪਹੁੰਚੇ ਤੇ ਉਹਨਾਂ ਦਾ ਬਿਜ਼ਨਸ ਵੀ ਚੱਲੀ ਜਾਵੇ। ਸੋ ਦੇ ਆਰ ਹਾਇਰਿੰਗ ਪ੍ਰੋਫੈਸ਼ਨਲਸ ਟੂ ਐਡਵਾਈਜ਼ them that how to do the business by not harming the environment, ਜਿਹਨੂੰ ਆਪਾਂ ਸਸਟੇਨੇਬਿਲਿਟੀ ਜਾਂ ਸਸਟੇਨੇਬਲ ਬਿਜ਼ਨਸ ਕਹਿ ਦਿੰਦੇ। ਤਾਂ ਅਗਰ ਗ੍ਰੈਜੂਏਸ਼ਨ ਹੋ ਚੁੱਕੀ ਹੈ ਬੱਚੇ ਦੀ ਤਾਂ ਪੀਜੀ ਦੇ ਵਿੱਚ ਸਪੈਸ਼ਲਿਟੀ ਕੋਰਸ ਕਰ ਸਕਦੇ ਨੇ ਉਹ, ਪੋਸਟ ਡਿਗਰੀ ਡਿਪਲੋਮਾ ਇਨ ਸਸਟੇਨੇਬਲ ਬਿਜ਼ਨਸ, ਉਹ ਵੀ ਆਪਣੇ ਕੋਲ ਅਵੇਲੇਬਲ ਨੇ। ਤਾਂ ਇਹ ਜਿਹੜਾ ਪੂਲ ਆ ਇਹ ਇੰਟਰਨੈਸ਼ਨਲ ਸਟੂਡੈਂਟਸ ਲਈ ਇੱਥੋਂ ਅਵੇਲੇਬਲ ਆ। ਇਹਦੇ ਇਲਾਵਾ ਆਪਣੇ ਕੋਲ ਟ੍ਰੇਡ ਕੋਰਸਿਸ ਕਾਫੀ ਅਵੇਲੇਬਲ ਨੇ। ਜੇ ਕੈਨੇਡਾ ਜਾ ਕੇ ਬੱਚਾ ਸਕਿਲਡ ਕੈਟਾਗਰੀ ਲਈ ਚੂਜ਼ ਕਰਨਾ ਚਾਹਵੇ ਤਾਂ ਵੈਲਡਰ, ਪਲੰਬਰ ਐਂਡ ਐਵਰੀਥਿੰਗ ਜਿਹੜੀ ਉਹ ਕੈਟਾਗਰੀ ਹੁੰਦੀ ਆ, ਉਹ ਆਫ ਕੋਰਸ ਆਪਾਂ ਇੱਥੋਂ ਨਹੀਂ ਕਰ ਸਕਦੇ, ਪਰ ਉੱਥੇ ਜਾ ਕੇ ਜ਼ਰੂਰ ਚੂਜ਼ ਕੀਤਾ ਜਾ ਸਕਦਾ ਹੈ। ਓਕੇ, ਸੋ ਤੁਸੀਂ ਨਰਸਿੰਗ ਬਾਰੇ ਤੇ ਮੈਡੀਕਲ ਪ੍ਰੋਗਰਾਮਸ ਬਾਰੇ ਗੱਲ ਕੀਤੀ। ਜਿਹੜੇ ਨਰਸਿੰਗ ਦੇ ਪ੍ਰੋਗਰਾਮ ਹੁੰਦੇ ਮੋਸਟ ਆਫ ਦਾ ਕਾਲਜਸ ਵਿਦ ਮੈਥਸ ਲੈਂਦੇ, ਤੁਹਾਡਾ ਕਾਲਜ ਵੀ ਵਿਦ ਮੈਥਸ ਲੈ ਰਿਹਾ ਕਿ ਵਿਦਆਊਟ ਮੈਥਸ ਲੈ ਰਿਹਾ? ਹਾਂਜੀ, ਮੈਥਸ ਦੀ ਜ਼ਰੂਰ ਲੋੜ ਹੈਗੀ ਆ, ਬਟ ਉਹਦਾ ਰੀਜ਼ਨ ਇਹ ਹੈ ਕਿ ਇਟਸ ਅ ਵੈਰੀ ਕੰਪੀਟੀਟਿਵ ਪ੍ਰੋਗਰਾਮ। ਔਰ ਦੂਸਰਾ ਨਰਸਿੰਗ ਦਾ ਜਿਹੜਾ ਐਡਵਾਂਟੇਜ ਆ ਉਹ ਇਹ ਆ ਕਿ ਕਾਲਜ ਆਫ ਦਾ ਰੌਕੀਜ਼ ਦਾ ਜਿਹੜਾ ਨਰਸਿੰਗ ਪ੍ਰੋਗਰਾਮ ਆ ਉਹ 2 ਇਅਰਸ ਦਾ ਪ੍ਰੋਗਰਾਮ ਆ, ਬਟ ਚੌਥੇ ਸਮੈਸਟਰ ਦੇ ਵਿੱਚ ਜਦੋਂ ਤੁਸੀਂ ਚਲੇ ਜਾਂਦੇ ਹੋ ਜਾਂ ਵਨਸ ਯੂ ਆਰ ਇਨ ਦਾ 4th semester you are eligible to sit for the registered nurses exam, which is done with BCCNM, ਜਿਹੜੀ ਬ੍ਰਿਟਿਸ਼ ਕੋਲੰਬੀਆ ਨਰਸਿੰਗ ਆਰਗੇਨਾਈਜੇਸ਼ਨ ਹੈ। ਇੱਕ ਐਗਜ਼ਾਮ ਹੁੰਦਾ ਰਜਿਸਟਰਡ ਨਰਸ ਕੈਟਾਗਰੀ ਦਾ, ਉਹ ਤੁਸੀਂ ਸਟੱਡੀ ਦੇ ਚੌਥੇ ਸਮੈਸਟਰ ਦੇ ਵਿੱਚ ਹੀ ਉਹ ਐਗਜ਼ਾਮ ਲਈ ਅਪੀਅਰ ਹੋ ਸਕਦੇ ਹੋ। ਹੁਣ ਮੰਨ ਲਓ ਫॉर ਐਗਜ਼ਾਮਪਲ ਉਹ ਐਗਜ਼ਾਮ ਅਗਰ ਤੁਹਾਡਾ ਕਲੀਅਰ ਹੋ ਜਾਂਦਾ ਤਾਂ ਫਿਰ ਉਹ ਕੋਰਸ ਇੱਕ ਲਾਂਚ ਪੈਡ ਦੀ ਤਰੀਕੇ ਨਾਲ ਕੰਮ ਕਰਦਾ। ਫਿਰ ਮੰਨ ਲਓ ਤੁਹਾਡਾ ਕਿਤਾ ਕਰੀਅਰ ਜਿਹੜਾ ਹੈ ਨਰਸਿੰਗ ਦਾ ਕੈਨੇਡਾ ਦੇ ਵਿੱਚ ਸਟਾਰਟ ਹੋ ਸਕਦਾ ਹੈ। ਸੋ ਉਹ ਕੋਰਸ ਇਸ ਕਰਕੇ ਕਾਫੀ ਰੈਪੂਟੇਡ ਆ ਤੇ ਕਾਫੀ ਬੈਨੀਫੀਸ਼ੀਅਲ ਹੈ। ਅਗਰ ਇਫ ਯੂ ਆਰ ਰੀਅਲੀ ਸੀਰੀਅਸ ਫॉर ਨਰਸਿੰਗ, that's a very good course. So we have one question on our Facebook page. ਆਪਾਂ ਇੱਕ question ਪਹਿਲਾਂ ਲੈ ਰਹੇ ਨੇ, ਹਰੀ ਚੰਦ ਨੈਂਗਲੋ। another question ਹੈ, we have to fill a full year fees. I think ਇਹ SDS ਜਾਂ non SDS confused ਹੈ ਜੀ। ਤੇ ਤੁਸੀਂ ਤਾਂ ਦੋਨੋਂ ਪੇਮੈਂਟ ਮੋਡ ਐਕਸੈਪਟ ਕਰਦੇ ਨਾ, 6 months and full year fees? ਹਾਂਜੀ, ਅਸੀਂ ਫਲੈਕਸੀਬਿਲਿਟੀ ਜ਼ਰੂਰ ਦੇ ਦਿੰਦੇ ਆ, ਪਰ ਐਡਵਾਈਸੇਬਲ ਇਹੀ ਹੁੰਦਾ ਕਿ ਜੇ 1 ਈਅਰ ਦੀ ਫੀਸ ਪੇ ਹੋ ਜਾਵੇ ਤੇ ਹਾਂਜੀ SDS ਦੇ ਵਿੱਚ ਕੁਆਲੀਫਾਈ ਕਰ ਜਾਏਗਾ ਬੱਚਾ। ਹਾਂਜੀ, ਬਿਲਕੁਲ, ਕਿਉਂਕਿ ਅਸੀਂ ਓਨਲੀ SDS ਪ੍ਰੋਫਾਈਲ 'ਚ ਐਕਸੈਪਟ ਕਰ ਰਹੇ ਹਾਂ। ਤਾਂ ਜਿਹੜਾ ਐਡਵਾਈਸ ਆ ਆਪਣਾ ਉਹ ਇਹੀ ਹੁੰਦਾ ਕਿ ਤੁਸੀਂ 1 ਈਅਰ ਦੀ ਫੀਸ ਪੇ ਕਰਕੇ ਜਾਓ। ਓਕੇ, ਸੋ ਵਾਟ ਆਰ ਦਾ ਇੰਗਲਿਸ਼ ਰਿਕੁਆਇਰਮੈਂਟਸ? ਜੀ ਤੁਹਾਡੇ ਕਾਲਜ ਕੀ ਇੰਗਲਿਸ਼ ਰਿਕੁਆਇਰਮੈਂਟ ਲੈ ਰਹੇ ਹੋ ਤੁਸੀਂ? SDS ਕਿਹਾ ਵੀ ਅਸੀਂ SDS ਪ੍ਰੋਫਾਈਲ ਲਾਈਕ 6E 'ਚ ਲੈ ਰਹੇ ਹੋ?
ਹਾਂਜੀ, ਜਿਹੜੇ ਸਾਰੇ ਅੰਡਰ ਗ੍ਰੈਜੂਏਟ ਪ੍ਰੋਗਰਾਮਸ ਆ ਉਹਨਾਂ ਲਈ 6 ਈਚ ਆ, ਸਟ੍ਰੇਟ ਫਾਰਵਰਡ ਰਿਕੁਆਇਰਮੈਂਟ, 6 ਇਨ ਰੀਡਿੰਗ, 6 ਇਨ ਰਾਈਟਿੰਗ, 6 ਇਨ ਲਿਸਨਿੰਗ ਐਂਡ 6 ਇਨ ਸਪੀਕਿੰਗ। ਜਿਹੜਾ ਪੋਸਟ ਗ੍ਰੈਜੂਏਟ ਪ੍ਰੋਗਰਾਮ ਹੈ, ਜਿਹੜਾ ਸਸਟੇਨੇਬਲ ਬਿਜ਼ਨਸ ਵਾਲਾ ਪ੍ਰੋਗਰਾਮ ਆ, ਉਹਦੀ 6.5 ਓਵਰਆਲ ਵਿਦ ਨੋ ਲੈਸ ਦੈਨ 6 ਆ। ਬਟ ਜਿਹੜੀ ਅੱਛੀ ਗੱਲ ਇਹ ਆ ਕਿ ਪੀਟੀਈ ਵੀ ਐਕਸੈਪਟ ਕਰ ਰਹੇ ਹਾਂ ਅਸੀਂ, ਉਹਦੀ ਰਿਕੁਆਇਰਮੈਂਟ 56 ਓਵਰਆਲ ਵਿਦ ਨੋ ਲੈਸ ਦੈਨ 50 ਆ ਫॉर ਬੋਥ ਅੰਡਰ ਗ੍ਰੈਜੂਏਟ ਐਂਡ ਪੋਸਟ ਗ੍ਰੈਜੂਏਟ ਪ੍ਰੋਗਰਾਮ। ਸੋ 56 ਓਵਰਆਲ ਵਿਦ ਨੋ ਲੈਸ ਦੈਨ 50 ਇਜ਼ ਦ ਪੀਟੀਈ ਰਿਕੁਆਇਰਮੈਂਟ। ਈਵਨ ਅਗਰ ਅੱਜ ਕੱਲ ਦੇ ਟਾਈਮ ਦੇ ਵਿੱਚ ਬੱਚੇ ਨਹੀਂ ਵੀ ਦੇ ਪਾ ਰਹੇ ਨੇ ਐਗਜ਼ਾਮ, ਤਾਂ ਐਡਮਿਸ਼ਨ ਪਰਪਸਿਸ ਲਈ ਡੂਓਲਿੰਗੋ ਵੀ ਐਕਸੈਪਟ ਕਰ ਰਹੇ ਹਾਂ ਅਸੀਂ। 110 ਡੂਓਲਿੰਗੋ ਦੀ ਰਿਕੁਆਇਰਮੈਂਟ ਆ, ਈਵਨ ਵੀ ਐਕਸੈਪਟਿੰਗ ਡੂਓਲਿੰਗੋ। ਓਕੇ, ਸੋ ਦੈਟਸ ਅ ਗੁੱਡ ਥਿੰਗ। ਤੇ ਅਕੈਡਮਿਕ ਰਿਕੁਆਇਰਮੈਂਟ ਕੀ ਲੈ ਰਹੇ ਹੋ ਤੁਸੀਂ? ਹਾਂਜੀ, ਇਹਦੇ ਤੇ ਜ਼ਰੂਰ ਮੈਂ ਕਹਿਣਾ ਚਾਹੂੰਗਾ ਕਿ ਅਕੈਡਮਿਕ ਰਿਕੁਆਇਰਮੈਂਟ ਵਾਲਾ ਇੱਕ ਬਹੁਤ ਵੱਡਾ ਬੈਨੀਫਿਟ ਹੈਗਾ ਕਾਲਜ ਆਫ ਦ ਰੌਕੀਜ਼ ਦੇ ਨਾਲ। ਵੀ ਓਨਲੀ ਰਿਕੁਆਇਰ 50% ਓਵਰਆਲ ਵਿਦ ਟੌਪ 4 ਸਬਜੈਕਟਸ 50%। ਸੋ 50% ਹੀ ਰਿਕੁਆਇਰਮੈਂਟ ਹੈਗੀ ਆ, ਚਾਹੇ ਤੁਸੀਂ ਅੰਡਰ ਗ੍ਰੈਜੂਏਟ ਪ੍ਰੋਗਰਾਮ ਲਈ ਜਾ ਰਹੇ ਹੋ, ਅਗਰ ਤੁਸੀਂ ਪੀਜੀ ਪ੍ਰੋਗਰਾਮ ਲਈ ਜਾ ਰਹੇ ਹੋ ਤਾਂ ਵੀ ਗ੍ਰੈਜੂਏਸ਼ਨ ਦੇ ਵਿੱਚ 50% ਹੀ ਚਾਹੀਦੇ ਨੇ। ਅਗਰ ਨਰਸਿੰਗ ਲਈ ਜਾ ਰਹੇ ਹੋ ਤਾਂ ਬੀਐਸਸੀ ਨਰਸਿੰਗ ਦੇ ਵਿੱਚ ਵੀ 50% ਹੀ ਚਾਹੀਦੇ ਨੇ। ਸੋ 50% ਇਜ਼ ਦ ਸਟੈਂਡਰਡ ਰਿਕੁਆਇਰਮੈਂਟ। ਚਾਰ ਜਿਹੜੇ ਮੇਨ ਸਬਜੈਕਟਸ ਹੈ ਉਹਨਾਂ ਦੇ ਵਿੱਚ 50% ਵਿਦ ਓਵਰਆਲ 50% ਇਜ਼ ਦ ਸਟੈਂਡਰਡ ਰਿਕੁਆਇਰਮੈਂਟ। ਓਕੇ, ਸੋ 50% ਦੇ ਨਾਲ ਆਪਾਂ ਐਕਸੈਪਟ ਕਰ ਸਕਦੇ। ਸੋ ਸਟੂਡੈਂਟ ਜਿਨ੍ਹਾਂ ਦੇ 50 55 50 52% ਮਾਰਕਸ ਆ, ਉਹਨਾਂ ਲਈ ਬਹੁਤ ਵਧੀਆ ਚਾਂਸ ਆ ਕਿ ਇੱਕ ਵਧੀਆ ਸਰਕਾਰੀ ਕਾਲਜ ਵਿੱਚ BC ਦੇ ਵਿੱਚ ਐਡਮਿਸ਼ਨ ਲਈ ਜਾ ਸਕੇ ਤੇ ਆਪਣੀ ਪੜ੍ਹਾਈ ਉੱਥੇ ਕਰੀਅਰ ਬਣਾਇਆ ਜਾ ਸਕੇ। ਹਾਂਜੀ। ਸੋ ਵਾਟ ਇਨਟੇਕ ਆਰ ਯੂ ਟੇਕਿੰਗ? ਲਾਈਕ ਸਪਟੈਂਬਰ ਦਾ ਤੁਸੀਂ ਬੰਦ ਕਰਤਾ ਤੇ ਹੁਣ ਆਪਾਂ ਜਨਵਰੀ ਸਟਾਰਟ ਲੈ ਰਹੇ ਹਾਂ ਜੀ ਬੱਚੇ? ਹਾਂਜੀ, ਸਪਟੈਂਬਰ ਫੁੱਲ ਹੋ ਗਿਆ ਸੀਗਾ, ਜਨਵਰੀ 22 ਲਈ ਬੱਚੇ ਆਪਾਂ ਲੈ ਰਹੇ ਹਾਂ। ਇਨ ਜਨਰਲ ਆਪਾਂ ਤਿੰਨੇ ਇਨਟੇਕਸ ਦੇ ਵਿੱਚ ਬੱਚੇ ਐਕਸੈਪਟ ਕਰਦੇ ਹਾਂ। ਸੋ ਜਨਵਰੀ 'ਚ ਵੀ ਓਪਨ ਹੁੰਦਾ ਕਾਲਜ, ਮੇ ਇਨਟੇਕ ਦੇ ਵਿੱਚ ਵੀ ਕਾਫੀ ਅੱਛੇ ਕੋਰਸਸ ਹੁੰਦੇ ਆ, ਤੇ ਸਪਟੈਂਬਰ 'ਚ ਵੀ ਹੁੰਦਾ। ਕਰੰਟਲੀ ਸਪਟੈਂਬਰ 21 ਇਜ਼ ਫੁੱਲ, ਸੋ ਵੀ ਆਰ ਐਕਸੈਪਟਿੰਗ ਨਾਓ ਫॉर ਜਨਵਰੀ 22। ਯੈਸ। ਓਕੇ, ਸੋ ਇੱਕ ਜਿਹੜਾ ਕੁਐਸਚਨ ਬੱਚਿਆਂ ਦਾ ਹੁੰਦਾ ਬਹੁਤ ਕਾਮਨ ਜਿਹਾ, ਜਿਹੜਾ ਮੈਂ ਵੀ ਤੁਹਾਡੇ ਕੋਲ ਪੁੱਛਣਾ ਸੀ ਕਿ ਤੁਹਾਡਾ ਮਤਲਬ ਐਸ ਆਪਾਂ ਫੇਸਬੁੱਕ ਲਾਈਵ ਸੈਸ਼ਨ ਦਾ ਫਾਇਦਾ ਲੈ ਲਈਏ ਤਾਂ ਵੀ ਤੁਹਾਡਾ ਟਿਊਸ਼ਨ ਫੀਸ ਕੀ ਰਹੇਗਾ? ਕਾਲਜ ਦਾ ਸਟਰਕਚਰ ਕੀ ਹੈ? ਮਤਲਬ ਕਿੰਨੀ ਕੁ ਫੀਸ ਲੈ ਲੈਂਦੇ ਤੁਸੀਂ ਸਾਲ ਦੀ? ਬੜੀ ਰੀਜ਼ਨੇਬਲ ਜੀ ਫੀਸ ਹੈ ਸਰ। ਟਿਊਸ਼ਨ ਫੀਸ ਦਾ ਜਿਹੜਾ ਬ੍ਰੈਕਟ ਹੈ ਉਹ $13,000 to $15,000 ਦੇ ਵਿੱਚ ਆ। ਸੋ ਇਟਸ ਇਨ ਦਾ ਬ੍ਰੈਕਟ ਆਫ $13,000 to $15,000, ਜਾਂ ਤੁਸੀਂ ਇਸ ਹਿਸਾਬ ਨਾਲ ਵੀ ਇਹਨੂੰ ਦੇਖ ਸਕਦੇ ਹੋ ਕਿ 15,000 ਤੋਂ ਥੱਲੇ ਥੱਲੇ ਹੀ ਆ ਸਾਰੇ ਕੋਰਸਸ ਦੀ ਫੀਸ। ਜਿਹੜਾ ਅਪਰੋਕਸੀਮੇਟਲੀ ਇਨ ਬਿਟਵੀਨ $13,000 to $15,000 ਪਰ ਈਅਰ ਇਜ਼ ਦਾ ਟਿਊਸ਼ਨ ਫੀਸ। ਤੇ ਕ੍ਰੈਨਬਰੁਕ ਤੁਸੀਂ ਕਿਹਾ, ਕ੍ਰੈਨਬਰੁਕ ਤਾਂ ਆਈਵ ਬੀਨ देयर, ਤੇ ਕ੍ਰੈਨਬਰੁਕ ਮੋਸਟਲੀ ਇਹ ਟੂਰਿਜ਼ਮ ਵਾਲੇ ਵਾਸਤੇ ਸ਼ਹਿਰ ਆ। ਸੋ ਇਹਦੇ ਵਿੱਚ ਕਾਸਟ ਆਫ ਲਿਵਿੰਗ ਦਾ ਕਿੱਦਾਂ ਚੱਕਰ ਪਏਗਾ? ਕੋਈ ਐਕਸਪੈਂਸਿਵ ਤਾਂ ਨਹੀਂ ਹੈ ਸਿਟੀ ਜੀ? ਨਹੀਂ ਸਰ, ਅਗਰ ਤੁਸੀਂ ਦੇਖੋਗੇ ਤਾਂ ਇਟਸ ਵੈਰੀ ਰੀਜ਼ਨੇਬਲ ਐਕਚੁਅਲੀ, ਕਿਉਂਕਿ ਮੈਂ ਵੀ ਕੈਨੇਡਾ ਰਿਹਾ ਹੋਇਆ, ਹੈਵ ਸਪੈਂਟ ਗੁੱਡ ਟਾਈਮ ਇਨ ਹੈਮਿਲਟਨ, ਹੈਵ ਸਟੱਡੀਡ ਫਰੋਮ ਮੋਹਾਕ ਕਾਲਜ। ਅਸੀਂ ਬਰੈਂਪਟਨ ਵੀ ਰਹੇ ਹਾਂ ਕਾਫੀ ਟਾਈਮ। ਤੇ ਅਗਰ ਤੁਸੀਂ ਕੰਪੇਅਰ ਕਰੋ, ਜਾਂ ਮੈਂ ਆਪਣਾ ਚਲੋ ਪਰਸਨਲ ਕੰਪੈਰੀਜ਼ਨ ਕਰਾਂ, ਜਾਂ ਮੈਂ ਆਪਣੀ ਰਿਸਰਚ ਤੇ ਕਰਾਂ, ਅਕੋਮੋਡੇਸ਼ਨ ਐਂਡ ਐਵਰੀਥਿੰਗ ਇਜ਼ ਵੈਰੀ ਵੈਰੀ ਚੀਪ। ਹਜੇ ਮੈਂ ਕੱਲ ਪਰਸੋਂ ਹੀ ਦੇਖ ਰਿਹਾ ਸੀਗਾ, ਇੱਕ 3 ਬੈਡਰੂਮ ਹਾਊਸ ਕਿਸੇ ਨੇ ਆਨਲਾਈਨ ਰੈਂਟ ਤੇ ਪਾਇਆ ਹੋਇਆ ਸੀਗਾ, ਵਿਚ ਵਾਸ ਅਰਾਊਂਡ 650 ਸਮਥਿੰਗ ਜਾਂ $700। ਹੁਣ ਮੰਨ ਲਓ ਅਗਰ 3 ਬੈਡਰੂਮ ਦੇ ਹਾਊਸ ਦੇ ਵਿੱਚ 6 ਜਾਣੇ ਵੀ ਰਹਿੰਦੇ ਆਪਾਂ, ਜਿੱਦਾਂ ਜੇ ਐਗਜ਼ਾਮਪਲ ਲੈ ਲਈਏ ਕਿ ਪਰ ਰੂਮ ਅਗਰ 2 ਜਾਣੇ ਵੀ, ਵਿਚ ਇਜ਼ ਵੈਰੀ ਨਾਰਮਲ ਜਦੋਂ ਆਪਾਂ ਬਾਹਰ ਰਹਿੰਦੇ ਆ। ਬੈਚਲਰ ਅਕੋਮੋਡੇਸ਼ਨ, ਯਾ ਹਾਂਜੀ, ਤੇ $120-130 ਪਰ ਹੈਡ ਆਉਣਾ ਆ, ਵਿਚ ਇਜ਼ ਵੈਰੀ ਰੀਜ਼ਨੇਬਲ। ਤਾਂ ਕਰਕੇ ਅਕੋਮੋਡੇਸ਼ਨ ਕਾਫੀ ਸਸਤੀ ਔਰ ਕਾਫੀ ਅੱਛੇ ਤਰੀਕੇ ਨਾਲ ਅਵੇਲੇਬਲ ਹੈ। ਇਦਾਂ ਨਹੀਂ ਹੈਗਾ ਕਿ ਕੋਈ ਆਪਾਂ ਨੂੰ ਦਿੱਕਤ ਹੁੰਦੀ ਹੈ ਅਕੋਮੋਡੇਸ਼ਨ ਲੱਭਣ ਦੇ ਵਿੱਚ। ਉੱਥੇ ਕਾਫੀ ਪੋਸਟਿੰਗਸ ਵੀ ਪਈਆਂ ਹੋਈਆਂ ਨੇ ਆਨਲਾਈਨ। ਈਵਨ ਕਾਲਜ ਵੀ ਹੈਲਪ ਕਰ ਦਿੰਦਾ ਹੈ ਆਫ ਕੈਂਪਸ ਅਕੋਮੋਡੇਸ਼ਨ ਲੱਭਣ ਦੇ ਵਿੱਚ। ਅਗਰ ਨਹੀਂ ਲੱਭ ਰਹੀ, ਆਪਾਂ ਵੀ ਹੈਲਪ ਕਰ ਸਕਦੇ ਆ, ਜਾਂ ਆਪਾਂ ਆਨਲਾਈਨ ਜਾ ਕੇ ਵੀ ਬੁੱਕ ਕਰ ਸਕਦੇ ਆ। ਬਟ ਜਿਹੜਾ ਮੈਂ ਆਉਣਾ ਤੁਹਾਡੇ ਕੁਐਸਚਨ ਤੇ ਵਾਪਸ ਆਉਣਾ ਕਿ ਬਿਲਕੁਲ ਵੀ ਐਕਸਪੈਂਸਿਵ ਨਹੀਂ ਹੈ, ਇਟਸ ਡਰਾਸਟਿਕਲੀ ਚੀਪ। ਟਰਾਂਸਪੋਰਟੇਸ਼ਨ ਪਾਸ ਜਿਹੜਾ ਹੈ ਉਹ ਕਾਲਜ ਵੱਲੋਂ ਦਿੱਤਾ ਜਾਂਦਾ ਹੈ, ਤਾਂ ਕਰਕੇ ਟਰਾਂਸਪੋਰਟੇਸ਼ਨ ਦਾ ਕੋਈ ਕਾਸਟ ਆਉਣਾ ਨਹੀਂ ਹੈਗਾ ਬੱਚਿਆਂ ਨੂੰ। ਇਟਸ ਓਨਲੀ ਅਕੋਮੋਡੇਸ਼ਨ ਐਂਡ ਫੂਡ। ਅਕੋਮੋਡੇਸ਼ਨ ਤੁਹਾਡੀ ਉਹ ਐਵੇਂ ਹੀ ਆਲਰੇਡੀ ਇੰਨੀ ਚੀਪ ਆ, ਤਾਂ ਮਤਲਬ ਤੁਹਾਡਾ ਕਾਫੀ ਖਰਚਾ ਇੱਥੇ, ਜੇ ਤੁਸੀਂ 2 ਸਾਲ ਵੀ ਮੰਨ ਲਓ ਇਹ ਸੋਚ ਕੇ ਜਾਂਦੇ ਹੋ ਕਿ ਆਪਾਂ ਇਨੀਸ਼ੀਅਲ 2 ਸਾਲ ਉੱਥੇ ਜਾ ਕੇ ਸਟੱਡੀ ਟਾਈਮ ਦੇ ਵਿੱਚ ਰਹਿਣਾ ਆ, ਤੇ ਕਾਫੀ ਤੁਹਾਡੀ ਸੇਵਿੰਗ ਜਿਹੜੀ ਆ ਹੋ ਜਾਊਗੀ। ਓਕੇ, ਸੋ ਇਹਦੇ ਰਿਲੇਟਡ ਹੀ ਇੱਕ ਕੁਐਸਚਨ ਸਾਡੇ ਕੋਲ ਇੱਕ ਆਇਆ ਬੱਚੇ ਦਾ, ਹਰਮਨਪ੍ਰੀਤ ਪੁੱਛ ਰਹੇ ਨੇ ਕਿ ਇਜ਼ ਹੋਸਟਲ ਫੈਸਿਲਿਟੀ ਅਵੇਲੇਬਲ ਐਟ ਯੋਰ ਕਾਲਜ?
ਹਾਂਜੀ ਉਹ ਦੋਨੋਂ ਚੀਜ਼ਾਂ ਅਵੇਲੇਬਲ ਨੇ। ਔਨ ਕੈਂਪਸ ਰੈਸੀਡੈਂਸ ਵੀ ਹੈਗਾ ਆ, ਆਫ ਕੈਂਪਸ ਰੈਸੀਡੈਂਸ ਵੀ ਹੈਗਾ ਆ। ਔਨ ਕੈਂਪਸ ਰੈਸੀਡੈਂਸ ਤਾਂ ਸਮਝ ਲਓ ਕਾਲਜ ਦੇ ਬਿਲਕੁਲ ਹੀ ਨਾਲ ਆ, ਮਤਲਬ 3 ਜਾਂ 4 ਮਿੰਟ ਦੀ ਵਾਕ ਲਾ ਲਓ ਤੁਸੀਂ। ਇੱਕ ਵਾਰ ਜਿਹੜੀ ਕੈਂਪਸ ਦਾ ਏਰੀਆ ਖਤਮ ਹੋ ਜਾਊਗਾ ਤਾਂ ਔਨ ਕੈਂਪਸ ਰੈਸੀਡੈਂਸ ਹੈ। ਉਹ ਅਪਾਰਟਮੈਂਟ ਸਟਾਈਲ ਜਿੱਦਾਂ ਰੂਮਸ ਬਣਾਏ ਹੋਏ ਨੇ ਕਾਲਜ ਨੇ। ਇੱਕ ਕਿਚਨ ਹੈ, ਇੱਕ ਲਿਵਿੰਗ ਰੂਮ ਹੈ ਨਾਲ ਉਸ ਹਿਸਾਬ ਦਾ, ਤੇ ਥੱਲੇ ਇੱਕ ਕਾਮਨ ਲਾਉਂਜ ਆ। ਬਟ ਯੈਸ ਵੀ ਡੂ ਹੈਵ ਅ ਫੈਸਿਲਿਟੀ ਆਫ ਔਨ ਕੈਂਪਸ ਅਕੋਮੋਡੇਸ਼ਨ ਫॉर श्योर। ਆਫ ਕੈਂਪਸ ਔਨ ਕੈਂਪਸ ਦੋਨੋਂ ਅਵੇਲੇਬਲ ਹੈਗੀਆਂ ਨੇ। Okay, so there's one more question, scholarship ਦੇ ਰਿਗਾਰਡਿੰਗ ਪੁੱਛ ਰਹੇ ਨੇ ਜੀ ਕਿ ਤੁਹਾਡਾ ਕਾਲਜ ਸਕਾਲਰਸ਼ਿਪ ਆਫਰ ਕਰਦਾ? ਐਡਮਿਸ਼ਨ ਦੇ ਟਾਈਮ ਤੇ ਅਨਫੋਰਚੂਨੇਟਲੀ ਕੋਈ ਪ੍ਰੋਵੀਜ਼ਨ ਨਹੀਂ ਹੈਗਾ ਸਕਾਲਰਸ਼ਿਪ ਦਾ। ਸੋ देयर इज नो ਪ੍ਰੋਵੀਜ਼ਨ ਆਫ ਸਕਾਲਰਸ਼ਿਪ ਐਟ ਦ ਟਾਈਮ ਆਫ ਐਡਮਿਸ਼ਨ। ਬਟ ਯੈਸ ਇੱਕ ਕੰਟੀਨਿਊਇੰਗ ਸਕਾਲਰਸ਼ਿਪ ਵਾਲਾ ਜਿਹੜਾ ਮੈਥਡ ਹੈਗਾ, ਜਿਹੜਾ ਸਿਸਟਮ, ਉਹ ਜ਼ਰੂਰ ਚੱਲਦਾ। ਕੰਟੀਨਿਊਇੰਗ ਸਕਾਲਰਸ਼ਿਪ ਇਫ ਆਈ ਐਕਸਪਲੇਨ ਇਜ਼ ਸਮਥਿੰਗ ਲਾਈਕ ਵਨਸ ਯੂ ਆਰ ਮੂਵਿੰਗ ਫਰਮ ਫਸਟ ਟੂ ਸੈਕੰਡ ਸਮੈਸਟਰ, ਅਗਰ ਤੁਸੀਂ ਕਾਫੀ ਅੱਛਾ ਪਰਫਾਰਮ ਕਰਦੇ ਹੋ ਤਾਂ ਕਾਲਜ ਕੁਝ ਸਰਟੇਨ ਤੁਹਾਨੂੰ 1500 ਜਾਂ $2000 ਤੱਕ ਦੀ ਸਕਾਲਰਸ਼ਿਪ ਆਫਰ ਕਰ ਸਕਦਾ ਹੈ, ਅਗੇਨ subject to their assessment and your performance, but not at the time of admission. You can be eligible for a continuing scholarships once you are studying already in College of the Rockies. ਸੋ ਬੇਸਿਕਲੀ ਜੋ ਮੈਂ ਅੰਡਰਸਟੈਂਡ ਕੀਤਾ ਤੁਹਾਡੇ ਪੁਆਇੰਟ ਆ, ਮੈਂ ਜੇ ਤੁਸੀਂ ਦੇਸੀ ਤਰੀਕੇ ਸਮਝਾਉਣਾ ਚਾਹਾਂ ਬੱਚਿਆਂ ਨੂੰ, ਤੇ ਜੇ ਇੱਕ ਵਾਰੀ ਉਹ ਵਧੀਆ ਪਰਫਾਰਮ ਕਰਦੇ ਆ ਸਕੂਲ ਦੇ ਵਿੱਚ ਜਾ ਕੇ ਤੇ ਉਹਨਾਂ ਨੂੰ ਸਕਾਲਰਸ਼ਿਪ ਮਿਲ ਸਕਦੀ, ਜਿਹਦੇ ਨਾਲ ਉਹਨਾਂ ਨੂੰ $1500-$2000 ਦਾ ਫਾਇਦਾ ਹੋ ਸਕਦਾ। ਹਾਂਜੀ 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 ਬਿਲਕੁਲ। ਔਰ ਇਹਦੇ ਵਿੱਚ ਇੱਕ ਚੀਜ਼ ਅਗਰ ਆਪਾਂ ਹੋਰ ਥੋੜੀ ਡੀਪਲੀ ਨੋਟ ਕਰੀਏ ਕਿ ਉਹ ਫਿਰ ਅਗਰ ਤੁਸੀਂ 3 ਸਮੈਸਟਰ ਦੇ ਵਿੱਚ ਜਾਂ 4 ਸਮੈਸਟਰ ਦੇ ਵਿੱਚ ਵਧੀਆ ਪਰਫਾਰਮ ਕਰਦੇ ਤਾਂ ਫਿਰ ਤੁਸੀਂ ਹਰ ਵਾਰ ਲੈ ਸਕਦੇ ਹੋ, ਡਿਪੈਂਡਿੰਗ ਔਨ ਦ ongoing rule, but it can go that way of course. ਓਕੇ, ਸੋ ਦੈਟਸ ਇਹ ਤਾਂ ਫਿਰ ਬੱਚਿਆਂ ਨੂੰ ਮੋਟੀਵੇਟ ਕਰਨ ਦਾ ਤਰੀਕਾ ਵੀ ਹੈ ਨਾ, ਵੀ ਆਪਣੇ ਪੜ੍ਹਾਈ ਤੇ ਕਨਸੈਂਟਰੇਟ ਕਰਨ ਤੇ ਵਧੀਆ ਮਾਰਕਸ ਲੈਣ। ਬਿਲਕੁਲ ਜੀ ਬਿਲਕੁਲ। ਸੋ ਇੱਕ ਕੁਐਸਚਨ ਆਇਆ ਜੀ, ਇਜ਼ ਇਟ ਅ ਗਵਰਨਮੈਂਟ ਕਾਲਜ? ਹਾਂਜੀ ਹਾਂਜੀ ਬਿਲਕੁਲ ਜੀ, ਇਹ ਗਵਰਨਮੈਂਟ ਪਬਲਿਕ ਫੰਡਡ ਕਾਲਜ ਆ ਜੀ। ਸੋ ਵਾਟ ਐਲਸ, ਕਿੰਨਾ ਦੂਰ ਹੈ ਜੀ ਇਹ, ਮਤਲਬ ਆਪਣਾ ਮੇਨ ਵੈਨਕੂਵਰ ਤੋਂ? ਕਿਉਂਕਿ ਬੱਚਿਆਂ ਦਾ ਮੇਨ ਕੁਐਸਚਨ ਹੁੰਦਾ ਵੀ ਵੱਡਾ 에ਅਰਪੋਰਟ ਤਾਂ ਵੈਨਕੂਵਰ ਆ, ਉਸ ਤੋਂ ਬਾਅਦ ਕਿੰਨੀ ਦੂਰ ਜਾਣਾ ਪਊ? ਦੇਖੋ ਜੀ, ਇੱਥੇ ਨਾ ਇੱਕ ਚੀਜ਼ ਜਿਹੜੀ ਸਮਝਣ ਵਾਲੀ ਆ ਕਿ ਇਹ ਪਾਰਟ ਜ਼ਰੂਰ ਹੈਗਾ ਬ੍ਰਿਟਿਸ਼ ਕੋਲੰਬੀਆ ਦਾ, ਲੇਕਿਨ ਇਹ ਤੁਸੀਂ ਇਹ ਸਮਝ ਲਓ ਕਿ ਕੈਲਗਰੀ ਤੋਂ ਇਹ ਜ਼ਿਆਦਾ ਨੇੜੇ ਆ, ਵੈਨਕੂਵਰ ਤੋਂ ਦੂਰ ਆ, ਜਾਂ ਸਦਰਨ ਅਲਬਰਟਾ ਬਾਰਡਰ ਤੇ ਜਾ ਕੇ ਟਾਊਨ ਆ। ਕੈਲਗਰੀ ਤੋਂ ਤੁਹਾਨੂੰ 2 ਜਾਂ 2.5 ਘੰਟੇ ਲੱਗਣਗੇ ਅਗਰ ਤੁਸੀਂ ਡਰਾਈਵ ਕਰਕੇ ਜਾਂਦੇ ਹੋ ਤਾਂ। ਕੈਲਗਰੀ ਇਜ਼ ਦ ਮੇਨ ਟਾਊਨ। ਵੈਨਕੂਵਰ ਦੇ ਨਾਲ ਆਪਾਂ ਕਨੈਕਸ਼ਨ ਨਹੀਂ ਲਾ ਸਕਦੇ ਕਿਉਂਕਿ ਵੈਨਕੂਵਰ ਤੋਂ ਜ਼ਰੂਰ ਦੂਰ ਆ, ਕਿਉਂਕਿ ਇਹ ਜਿਹੜੀ ਲੋਕੇਸ਼ਨ ਆ ਜਾਂਦੀ ਹੈ ਇਹ ਤੁਹਾਡੀ ਆ ਜਾਂਦੀ ਆ ਸਦਰਨ ਅਲਬਰਟਾ ਬਾਰਡਰ ਤੇ ਦੋ ਯੂਐਸ ਬਾਰਡਰਸ ਤੇ। ਸੋ ਔਨ ਵਨ ਸਾਈਡ देयर आर 2 ਯੂਐਸ ਬਾਰਡਰਸ, ਇੱਕ ਆਈਡਾਹੋ ਦਾ ਬਾਰਡਰ ਆ 60 ਕਿਲੋਮੀਟਰ ਤੇ, ਇੱਕ ਮੋਂਟਾਨਾ ਦਾ ਬਾਰਡਰ ਆ 60-70 ਕਿਲੋਮੀਟਰ ਤੇ। ਦੂਸਰੀ ਸਾਈਡ ਜਿਹੜਾ ਹੈਗਾ ਆ ਸਦਰਨ ਅਲਬਰਟਾ ਦਾ ਬਾਰਡਰ ਆ 2.5-3 ਘੰਟੇ ਦੀ ਡਰਾਈਵ ਤੇ। ਤੁਸੀਂ ਆਪਾਂ ਇਹ ਸਮਝ ਲੈਣੇ ਕਿ ਆਪਾਂ ਪਾਰਟ ਹਜੇ ਵੀ ਬ੍ਰਿਟਿਸ਼ ਕੋਲੰਬੀਆ ਦਾ ਹੀ ਆ, ਪਰ ਆਪਾਂ ਇਹ ਮੰਨ ਕੇ ਚੱਲੀਏ ਕਿ ਆਪਾਂ ਜਾ ਕੈਲਗਰੀ ਹੀ ਰਹੇ ਆ ਇੱਕ ਤਰੀਕੇ ਦਾ, ਕਿਉਂਕਿ ਕੈਲਗਰੀ ਤੋਂ ਜ਼ਿਆਦਾ ਨੇੜੇ ਆ ਰਾਦਰ ਦੈਨ ਵੈਨਕੂਵਰ ਐਂਡ ਸਰੀ। ਵੈਨਕੂਵਰ ਤੋਂ ਅਗਰ ਤੁਸੀਂ ਲੈਂਡ ਕਰਦੇ ਹੋ ਫਲਾਈਟ ਤੇ ਤਾਂ ਉੱਥੋਂ ਤੁਸੀਂ ਫਿਰ ਇਹਨਾਂ ਦਾ ਦ ਸਿਟੀ ਹੈਜ਼ ਇਟਸ ਓਨ 에ਅਰਪੋਰਟ ਨੋਨ ਐਜ਼ ਕੈਨੇਡੀਅਨ ਰੌਕੀਜ਼ ਇੰਟਰਨੈਸ਼ਨਲ 에ਅਰਪੋਰਟ, ਤਾਂ ਤੁਹਾਡੀ ਵੈਨਕੂਵਰ ਤੋਂ ਫਿਰ ਰੌਕੀਜ਼ ਇੰਟਰਨੈਸ਼ਨਲ 에ਅਰਪੋਰਟ ਲਈ ਕਨੈਕਟਿੰਗ ਫਲਾਈਟ ਹੋਊਗੀ। ਅਗਰ ਤੁਸੀਂ ਕੈਲਗਰੀ ਉਤਰਦੇ ਹੋ ਤਾਂ ਫਿਰ ਉੱਥੋਂ ਤੁਹਾਡੀ ਕਨੈਕਟਿੰਗ ਫਲਾਈਟ ਜਿਹੜੀ ਹੈਗੀ ਆ ਰੌਕੀਜ਼ ਇੰਟਰਨੈਸ਼ਨਲ 에ਅਰਪੋਰਟ ਹੋਊਗੀ। ਵੈਨਕੂਵਰ ਤੋਂ ਫਲਾਈਟ ਦੇ ਵਿੱਚ 1.5 ਘੰਟਾ ਲੱਗਦਾ ਹੈ। ਸੋ ਦ ਡਿਸਟੈਂਸ ਵਾਈਜ਼ ਇਟਸ ਅਰਾਊਂਡ 1.5 ਆਵਰ ਫਲਾਈਟ ਫਰੋਮ ਵੈਨਕੂਵਰ ਐਂਡ ਸਰੀ, or 2.5 hour something drive from Calgary, or minimum amount of time in flight from Calgary. So this is more near to Calgary than to Vancouver and Surrey, and quite near to US borders. Okay, so ਇਹ ਤਾਂ ਹੋ ਗਈ ਜਿਹੜੀ ਪੜ੍ਹਾਈ ਦੀ ਗੱਲ ਆ। ਸੋ ਬੱਚੇ ਆਪਣੇ ਜਿਹੜੇ ਥੋੜੇ ਐਕਸਪੋਜ਼ਰ ਲਈ ਵੀ ਜਾਂਦੇ ਆ ਨਾ, ਕਿ ਉਹਨਾਂ ਨੂੰ 20 ਆਵਰਸ ਵਰਕ ਤਾਂ ਅਵੇਲੇਬਲ ਹੁੰਦਾ ਸਟੱਡਿੰਗ ਇਨ ਅ ਕੈਨੇਡੀਅਨ ਇੰਸਟੀਚਿਊਟ, ਤਾਂ ਕ੍ਰੈਨਬਰੁਕ ਦੇ ਵਿੱਚ 20 ਆਵਰ ਵਰਕ ਆਪਸ਼ਨਸ ਹੈ ਅਵੇਲੇਬਲ? ਸੀ ਇਹ ਤਾਂ ਮੈਂ ਬਿਲਕੁਲ ਇੱਕ ਮਿਥ ਹੀ ਕੱਢ ਦਵਾਂ ਕਿ ਅਗਰ ਆਪਾਂ ਨੂੰ ਲੱਗਦਾ ਹੈ ਕਿ ਬੀਇੰਗ ਅਨਪੋਪੂਲਰ ਡੈਸਟੀਨੇਸ਼ਨ ਇੱਥੇ ਪਾਰਟ ਟਾਈਮ ਜੌਬ ਨਹੀਂ ਹੈਗਾ, ਕਿਉਂਕਿ ਮੈਂ ਆਪ ਇੱਕ ਪੰਜਾਬੀ ਆ, ਮੈਂ ਆਪ ਇੱਕ ਇੰਟਰਨੈਸ਼ਨਲ ਸਟੂਡੈਂਟ ਰਹਿ ਚੁੱਕਿਆ ਆ। ਸੋ ਇਸ ਚੀਜ਼ ਤੇ ਮੈਂ ਆਪ ਪਰਸਨਲੀ ਕਾਫੀ ਰਿਸਰਚ ਕੀਤੀ ਆ। ਪਾਰਟ ਟਾਈਮ ਜੌਬ ਅਪੋਰਚੁਨਿਟੀਜ਼ ਦੀ ਤਾਂ ਇੱਥੇ ਕੋਈ ਕਮੀ ਹੀ ਨਹੀਂ ਹੈਗੀ। ਹੁਣ ਮੈਂ ਸਮਝਾਉਣਾ ਕਿਸ ਤਰੀਕੇ ਦੇ ਨਾਲ। ਨੰਬਰ 1 ਤਾਂ ਇੱਕ ਬਹੁਤ ਬੜਾ ਟੂਰਿਸਟ ਡੈਸਟੀਨੇਸ਼ਨ ਹੈ ਰੌਕੀ ਮਾਊਂਟੇਨਸ। ਅਗਰ ਆਪਾਂ ਜਿੱਦਾਂ ਹੁਣ ਤੁਸੀਂ ਤਾਂ ਚਲੋ ਹੋ ਕੇ ਆਏ ਆ, ਰੌਕੀ ਮਾਊਂਟੇਨਸ ਇੱਕ ਬਹੁਤ ਫੇਮਸ ਟੂਰਿਸਟ ਡੈਸਟੀਨੇਸ਼ਨ ਹੈ ਬ੍ਰਿਟਿਸ਼ ਕੋਲੰਬੀਆ ਦੀ, ਕੈਨੇਡਾ ਦੀ। ਹਾਫ ਆਫ ਦ ਰੌਕੀ ਮਾਊਂਟੇਨਸ ਇਜ਼ ਇਨ ਕੈਨੇਡਾ, ਹਾਫ ਆਫ ਇਟ ਇਜ਼ ਇਨ US।
ਤੁਹਾਡਾ ਜਿਹੜਾ ਟੂਰਿਸਟ ਇਨਫਲੋ ਆ ਉਹ ਪਹਿਲਾਂ ਤਾਂ ਕੈਨੇਡਾ ਤੋਂ ਕਿੰਨਾ ਟੂਰਿਸਟ ਆਉਂਦਾ ਰੌਕੀ ਮਾਊਂਟਨਸ ਵਿਜ਼ਿਟ ਕਰਨ, ਫਿਰ ਯੂਐਸ ਤੋਂ ਵੀ ਆਉਂਦਾ ਕਿਉਂਕਿ 60-70 ਕਿਲੋਮੀਟਰ ਯੂਐਸ ਬਾਰਡਰ ਤੋਂ ਆ, ਤੇ ਯੂਐਸ ਤੋਂ ਵੀ ਜਿਹੜਾ ਟੂਰਿਸਟ ਆਉਂਦਾ। ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਕਾਫੀ ਇੱਕ ਫੇਮਸ ਟੂਰਿਸਟ ਡੈਸਟੀਨੇਸ਼ਨ ਆ, ਉਹਦੇ ਕਰਕੇ ਇੱਥੇ ਰਿਜ਼ੋਰਟਸ ਨੇ, ਹੋਟਲਸ ਨੇ, ਰੈਸਟੋਰੈਂਟਸ ਨੇ। ਤਾਂ ਤੁਹਾਡਾ ਜਿਹੜਾ ਟੂਰਿਜ਼ਮ ਇੰਡਸਟਰੀ ਜੋ ਵੀ ਜੌਬਸ ਕ੍ਰੀਏਟ ਕਰਦੀ ਆ, ਸਟ੍ਰੇਟ ਫਾਰਵਰਡ ਤੁਹਾਨੂੰ ਉਹ ਜੌਬਸ ਅਵੇਲੇਬਲ ਨੇ। ਹੁਣ ਨਾਓ ਅਗਰ ਆਪਾਂ ਇਹ ਗੱਲ ਕਰੀਏ ਕਿ ਅੱਛਾ ਜੀ ਟੂਰਿਜ਼ਮ ਤੋਂ ਇਲਾਵਾ ਕੀ ਹੈਗਾ ਇੱਥੇ, ਤਾਂ ਅਗਰ ਟੂਰਿਜ਼ਮ ਤੋਂ ਇਲਾਵਾ ਸਰਚ ਕਰੀਏ ਤਾਂ ਇਹ ਇੱਕ ਬਹੁਤ ਬੜੀ ਇੱਥੇ ਰੀਟੇਲ ਚੇਨ ਇੰਡਸਟਰੀ ਵੀ ਹੈਗੀ ਆ। ਰਿਟੇਲ ਚੇਨ ਇੰਡਸਟਰੀ ਐਜ਼ ਇਨ ਜਿੱਦਾਂ ਹੁਣ ਬੜੀਆਂ ਜਿਹੜੀਆਂ ਰਿਟੇਲ ਚੇਨਸ ਕਿਹੜੀਆਂ ਨੇ ਕੈਨੇਡਾ ਦੀਆਂ, ਵਾਲਮਾਰਟ ਹੈਗਾ, ਕੈਨੇਡੀਅਨ ਟਾਇਰ ਹੈਗਾ ਆ, ਸਟੇਪਲਸ ਹੈਗਾ ਆ, ਉਹ ਤਿੰਨੋਂ ਵੀ ਇੱਥੇ ਅਵੇਲੇਬਲ ਨੇ। ਸੇਫਵੇ ਇੱਥੇ ਅਵੇਲੇਬਲ ਹੈ। ਤੇ ਤੁਹਾਡੀ ਜਿਹੜੀ ਰੀਟੇਲ ਚੇਨ ਇੰਡਸਟਰੀ ਦੇ ਵਿੱਚ ਵੀ ਤੁਸੀਂ ਕੰਮ ਕਰ ਸਕਦੇ ਹੋ। ਫਿਰ ਤੁਹਾਡੀ ਆ ਗਈ ਸੈਮੀ ਰਿਟੇਲ ਚੇਨ ਇੰਡਸਟਰੀ, ਮਤਲਬ ਆਪਣਾ ਮਿਨੀ ਮਾਰਟ ਹੋ ਗਿਆ ਜਾਂ ਡਾਲਰ ਸਟੋਰਸ ਹੋ ਗਏ, ਫਿਰ ਤੁਸੀਂ ਉੱਥੇ ਕੰਮ ਕਰ ਸਕਦੇ ਹੋ। ਫਿਰ ਇੱਕ ਬੜੇ ਬਟ ਨੈਚੁਰਲੀ ਜਿਹੜੀ ਵੀ ਇੱਕ ਕੋਈ ਟੂਰਿਸਟ ਡੈਸਟੀਨੇਸ਼ਨ ਹੋਊਗੀ ਉੱਥੇ ਹਮੇਸ਼ਾ ਰੈਸਟੋਰੈਂਟਸ ਜ਼ਿਆਦਾ ਹੁੰਦੇ ਨੇ ਇਨ ਕੰਪੈਰੀਜ਼ਨ ਟੂ ਮੇਬੀ ਅ ਨਾਰਮਲ ਸਿਟੀ। ਫਿਰ ਤੁਸੀਂ ਰੈਸਟੋਰੈਂਟਸ 'ਚ ਕੰਮ ਕਰ ਸਕਦੇ ਹੋ। ਫਿਰ ਉੱਥੇ ਜਿਹੜੀਆਂ ਬੜੀਆਂ ਫੂਡ ਚੇਨਸ ਨੇ, ਮੰਨ ਲਓ ਵੈਰੀ ਫੇਮਸ ਟਿਮ ਹਾਰਟਨਸ ਆਫ ਕੈਨੇਡਾ, ਉੱਥੇ ਟਿਮ ਹਾਰਟਨਸ ਹੈਗਾ ਆ, ਮੈਕਡੀ ਹੈਗਾ, ਸਟਾਰਬਕਸ ਹੈਗਾ, ਉੱਥੇ ਵੀ ਤੁਸੀਂ ਕੰਮ ਕਰ ਸਕਦੇ ਹੋ। ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਟੂਰਿਜ਼ਮ ਤੋਂ ਸਟਾਰਟ ਕਰਕੇ ਰੀਟੇਲ ਚੇਨ ਇੰਡਸਟਰੀ ਲੈ ਕੇ ਸੈਮੀ ਰੀਟੇਲ ਚੇਨ ਇੰਡਸਟਰੀ, ਫੂਡ ਰੈਸਟੋਰੈਂਟਸ, ਜਿਹੜੇ ਲੋਕਲ ਰੈਸਟੋਰੈਂਟਸ ਉਹ ਅਲੱਗ, ਤੇ ਜਿਹੜੇ ਫੂਡ ਚੇਨ ਬ੍ਰਾਂਡਸ ਹੋ ਗਏ ਉਹ ਅਲੱਗ। ਤੇ ਉੱਥੇ ਪਾਰਟ ਟਾਈਮ ਜੌਬ ਅਪੋਰਚੁਨਿਟੀਜ਼, ਮੋਰ ਦੈਨ ਐਨਫ ਪਾਰਟ ਟਾਈਮ ਜੌਬ ਅਪੋਰਚੁਨਿਟੀਜ਼ ਆਰ ਅਵੇਲੇਬਲ। ਇਹ ਮੈਂ ਵੀ ਨਹੀਂ ਕਹਿ ਰਿਹਾ, ਇੱਕ ਰੀਸੈਂਟਲੀ ਜਨਵਰੀ ਫੈਬਰਰੀ ਚ ਕਿਸੇ ਬੱਚੇ ਨੇ ਉੱਥੇ ਟਰੈਵਲ ਕੀਤਾ, ਉਹਨਾਂ ਨੇ ਵੀ ਵੀਡੀਓ ਬਣਾ ਕੇ ਪਾਈ ਹੋਈ ਹੈ। ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਸਾਨੂੰ ਕੋਈ ਦਿੱਕਤ ਨਹੀਂ ਹੋਈ ਇੱਥੇ ਪਾਰਟ ਟਾਈਮ ਜੌਬ ਲੱਭਣ ਦੇ ਵਿੱਚ। ਸੋ that's a good thing। ਮੇਰੇ ਖਿਆਲ ਨਾਲ ਕਾਫੀ ਬੱਚਿਆਂ ਦੇ ਕਾਫੀ ਡਾਊਟਸ ਇਸ ਗੱਲ ਤੇ ਕਲੀਅਰ ਹੋ ਗਏ ਹੋਣੇ, ਕਿਉਂਕਿ ਪਾਰਟ ਟਾਈਮ ਜੌਬਸ ਵਾਸਤੇ ਤਾਂ ਬੱਚੇ ਕਹਿੰਦੇ ਆ ਵੀ ਕਿ ਐਟਲੀਸਟ 20 ਆਵਰਸ ਵਰਕ ਜੇ ਅਲਾਉਡ ਆ ਤਾਂ ਮਿਲਣਾ ਤਾਂ ਚਾਹੀਦਾ। ਸੋ that's a very good point ਤੁਸੀਂ ਐਕਸਪਲੇਨ ਕਰਤਾ। ਸੋ ਵੀ ਹੈਵ ਵਨ ਕੁਐਸਚਨ ਫਰੋਮ ਪ੍ਰੀਤ ਕੌਰ। ਪਹਿਲਾਂ ਆਈ ਥਿੰਕ ਇਹ ਲੇਟ ਹੋ ਗਏ ਸੀ। ਸ਼ੀ ਇਜ਼ ਆਸਕਿੰਗ, ਜੇ ਤੁਸੀਂ ਦੁਬਾਰਾ ਪਲੀਜ਼ ਦੱਸ ਪਾਓ ਕਿ ਤੁਹਾਡੇ ਕਾਲਜ ਦੀ ਫੀਸ ਕਿੰਨੀ ਆ, ਤੇ ਫਿਰ ਉਹ ਆਪਣੀ ਪ੍ਰੋਫਾਈਲ ਬਾਰੇ ਵੀ ਡਿਸਕਸ ਕਰਨਾ ਚਾਹੁੰਦੇ ਆ। ਬਿਲਕੁਲ ਜੀ, ਟਿਊਸ਼ਨ ਫੀਸ ਇਜ਼ ਇਨ ਦ ਬ੍ਰੈਕਟ ਆਫ $13,000 to $15,000। that's the standard for all the courses. So she's saying she graduated last year, done her graduation in BCom, 60% marks, and she has overall 6. Am I eligible? ਇੰਡੀਵਿਜੂਅਲ ਆਇਲਸ ਦੀ ਕੀ ਸਕੋਰ ਹੈਗਾ ਅਗਰ ਉਹਨਾਂ ਨੇ ਦੱਸਿਆ ਹੋਵੇ ਤਾਂ? Individual she hasn't mentioned. Preet Kaur, if you can let us know ਕਿ ਤੁਹਾਡਾ each score ਕੀ ਆ, then it'll be easy for us to ਤੁਹਾਨੂੰ ਦੱਸਣਾ। So maybe she has overall 6. Okay, percentage wise she is eligible for the post degree diploma in sustainable business, of course it's a very good course, specialty course। IELTS ਦੇ ਵਿੱਚ ਅਗਰ 6 each with 6 overall ਹੈਗੇ ਨੇ ਤਾਂ ਅਨਫੋਰਚੂਨੇਟਲੀ ਜਿਹੜੀ ਉਹਦੀ ਰਿਕੁਆਇਰਮੈਂਟ 6.5 overall no less than 6 ਹੈਗੀ ਆ। ਅਗਰ ਇਨ ਕੇਸ ਕਿਸੇ ਮੋਡਿਊਲ 'ਚ ਘੱਟ ਰਹਿ ਗਏ ਨੇ, she is rethinking to appear for, ਅਗਰ 6.5 overall with no less than 6 ਆ ਜਾਂਦੇ ਆ ਤਾਂ she will be right away eligible for post degree diploma in sustainable business। Yeah। So next question ਹੈਗਾ ਜੀ ਅੰਸ਼ੁਮਨ ਅੰਸ਼ ਦਾ। he's asking PG is PG available? Like I think postgraduate ਬਾਰੇ ਪੁੱਛ ਰਹੇ ਤੁਹਾਨੂੰ। ਹਾਂਜੀ, ਪੋਸਟ ਡਿਗਰੀ ਡਿਪਲੋਮਾ ਸਸਟੇਨੇਬਲ ਬਿਜ਼ਨਸ 2 ਸਾਲ ਦਾ ਅਵੇਲੇਬਲ ਹੈਗਾ। ਪੋਸਟ ਡਿਗਰੀ ਸਰਟੀਫਿਕੇਟ ਇਨ ਸਸਟੇਨੇਬਲ ਬਿਜ਼ਨਸ ਅਵੇਲੇਬਲ ਹੈਗਾ 1 ਸਾਲ। ਸੋ ਦੋਨੋਂ ਫਾਰਮਸ ਦੇ ਵਿੱਚ ਅਵੇਲੇਬਲ ਹੈਗਾ ਆ। ਇਸ ਕੋਰਸ ਦੇ ਵਿੱਚ ਕੋਈ ਸਟਰੀਮ ਬਾਉਂਡੇਸ਼ਨ ਨਹੀਂ ਹੈਗੀ। ਸੋ ਅਗਰ ਤੁਸੀਂ ਮੰਨ ਲਓ BCom ਜਾਂ BBA ਤੋਂ ਇਲਾਵਾ ਵੀ ਕੋਈ ਡਿਗਰੀ ਕੀਤੀ ਹੋਈ ਆ, ਯੂ ਕੈਨ ਸਟਿਲ ਅਪਲਾਈ ਫॉर ਦਿਸ ਕੋਰਸ। ਦਿਸ ਇਜ਼ ਅ ਸਪੈਸ਼ਲਿਟੀ ਕੋਰਸ ਜਿਹਦੇ ਵਿੱਚ 30% ਜਿਹੜਾ ਹੈਗਾ ਬਿਜ਼ਨਸ ਦੇ ਮੋਡਿਊਲਸ ਨੇ ਤੇ ਅਰਾਊਂਡ 70% ਇਜ਼ ਰਿਲੇਟਡ ਟੂ ਸਸਟੇਨੇਬਿਲਿਟੀ ਐਂਡ এনवायरमेंट। ਸੋ ਯੈਸ, ਵੀ ਡੂ ਹੈਵ ਅ ਵੈਰੀ ਗੁੱਡ ਆਪਸ਼ਨ ਇਨ PG। So the only requirement is you need to score 6.5 no less than 6 and have more than 50% marks. Yeah, 50% or more than 50%. 50% or more. ਹਾਂਜੀ। Yeah. So ਹਾਲੇ ਤੱਕ ਤਾਂ ਜੀ ਇਹੀ ਕੁਐਸਚਨਸ ਹੈਗੇ ਆ। So I think ਤੁਸੀਂ ਵੀ ਕਿਤੇ ਹੋਰ ਵੀ ਜਾਣਾ ਤਾਂ I'll thank you for giving your time and ਤੁਸੀਂ ਬਹੁਤ ਸਾਡੇ ਬੱਚਿਆਂ ਨੂੰ ਐਕਸਪਲੇਨ ਕੀਤਾ। If we have any further questions, we'll keep in touch। if you want to give any message to the students, please do। ਹਾਂਜੀ, ਮੈਂ ਇਹੀ ਕਹਿਣਾ ਚਾਹੂੰਗਾ ਕਿ ਜਦੋਂ ਵੀ ਆਪਾਂ ਕੈਨੇਡਾ ਦੇ ਵਿੱਚ ਕੋਈ ਪੜ੍ਹਨ ਜਾਂਦੇ ਆ ਜਾਂ ਕੋਈ ਲੋਕੇਸ਼ਨ ਚੂਜ਼ ਕਰਦੇ ਆ, there are 3-4 things which we worry upon as Indian students।
ਨੰਬਰ 1 ਇਹ ਹੁੰਦਾ ਹੈ ਕਿ ਪਾਰਟ ਟਾਈਮ ਜੌਬ ਮਿਲ ਜਵੇ, ਨੰਬਰ 2 ਇਹ ਹੁੰਦਾ ਹੈ ਕਿ ਚਲੋ ਜਿਹੜੀ ਸਿਟੀ 'ਚ ਜਾ ਰਹੇ ਆ ਕੁਝ ਬਹੁਤ ਓਵਰ ਰੀਜਨਲ ਨਾ ਹੋਵੇ, ਨੰਬਰ 3 ਇਹ ਹੁੰਦਾ ਹੈ ਕਿ ਪਬਲਿਕ ਕਾਲਜ ਹੋਵੇ, ਤੇ ਨੰਬਰ ਚੌਥਾ ਇਹ ਹੁੰਦਾ ਹੈ ਕਿ ਉੱਥੇ ਇੰਡੀਅਨ ਸਟੂਡੈਂਟਸ ਹੋਣ। ਕ੍ਰੈਨਬਰੁਕ ਦੇ ਵਿੱਚ ਤੁਸੀਂ ਇਹ ਲਗਾ ਲਓ ਕਿ ਕਾਫੀ ਸਾਰੇ ਉੱਥੇ ਇੰਡੀਅਨ ਬੱਚੇ ਪੜ੍ਹਦੇ ਨੇ, ਸੋ ਯੂ ਡੂ ਨਾਟ ਹੈਵ ਟੂ ਵਰੀ, ਇਟਸ ਅ ਪਬਲਿਕ ਇੰਸਟੀਟਿਊਸ਼ਨ, ਕੋਈ ਚਿੰਤਾ ਦੀ ਗੱਲ ਨਹੀਂ ਹੈਗੀ। ਪਾਰਟ ਟਾਈਮ ਜੌਬਸ ਐਸ ਆਈ ਐਕਸਪਲੇਨਡ ਬਿਫੋਰ ਕੋਈ ਪ੍ਰੋਬਲਮ ਨਹੀਂ ਹੈਗੀ। ਫੈਸਿਲਿਟੀ ਸਿਟੀਜ਼ ਦੇ ਵਿੱਚ ਸਾਰੀ ਅਵੇਲੇਬਲ ਨੇ, ਸਾਰੇ ਰਿਟੇਲ ਚੇਨਸ ਨੇ, ਫੂਡ ਚੇਨਸ ਨੇ, 에ਅਰਪੋਰਟ ਉਹਨਾਂ ਕੋਲ ਆਪਣਾ ਹੈਗਾ, ਇੱਕ ਬਹੁਤ ਬੜਾ ਈਸਟ ਕੂਟਨੀ ਰੀਜਨਲ ਹਸਪੀਟਲ ਉਹਨਾਂ ਦੇ ਕੋਲ ਆਪਣਾ ਹੈਗਾ, ਕੈਲਗਰੀ ਤੋਂ ਡਾਇਰੈਕਟ ਐਕਸੈਸ ਹੈਗਾ, ਯੂਐਸ ਦੇ ਨਾਲ ਡਾਇਰੈਕਟ ਐਕਸੈਸ ਹੈਗਾ, ਕਾਫੀ ਫੇਮਸ ਟੂਰਿਸਟ ਡੈਸਟੀਨੇਸ਼ਨ ਆ, ਸੋ ਇੱਕ ਬਹੁਤ ਅੱਛੀ ਲੋਕੇਸ਼ਨ ਆ। ਤੁਸੀਂ ਇਹ ਸਮਝ ਲਓ ਕਿ ਦੋਨੋਂ ਪਾਸੇ ਮਾਊਂਟੇਨਸ ਨੇ, ਸੋ ਵੈਦਰ ਵੀ ਬੜਾ ਨਾਰਮਲ ਜਿਹਾ ਰਹਿੰਦਾ ਆ, ਤਾਂ ਕਰਕੇ ਮੈਂ ਤਾਂ ਇਹੀ ਕਹੂੰਗਾ ਕਿ ਇਟਸ ਅ ਵੈਰੀ ਵੈਰੀ ਗੁੱਡ ਲੋਕੇਸ਼ਨ ਟੂ ਚੂਜ਼ ਫਰੋਮ। ਤੁਹਾਡਾ ਜਿਹੜਾ ਰਹਿਣ ਦਾ ਖਰਚਾ ਹੈ ਉਹ ਕਾਫੀ ਬਚ ਜੂਗਾ, ਤੇ ਪਾਰਟ ਟਾਈਮ ਜੌਬ ਅਪੋਰਚੁਨਿਟੀਜ਼ ਤੁਹਾਨੂੰ ਕਾਫੀ ਮਿਲ ਜਾਣਗੀਆਂ। ਇਸ ਕਰਕੇ ਪੋਜ਼ਿਟਿਵ ਹੋ ਕੇ ਅਪਲਾਈ ਕਰੋ। ਅਗਰ ਤੁਹਾਡੀ ਕੋਈ ਵੀ ਇਮੀਗ੍ਰੇਸ਼ਨ ਦੇ ਰਿਲੇਟਡ ਕੁਐਰੀਜ਼ ਆ, ਪਲੀਜ਼ ਪ੍ਰੀਤ ਏਜੰਸੀ ਦੇ ਨਾਲ ਕੰਸਲਟ ਕਰੋ, they'll be more than happy to help you, even for College of the Rockies, even for any other immigration culture query. Agar College of the Rockies बारे कुछ और information if you want to have, you can log into www.cotr.bc.ca. अगर region बारे जानना है तो we have a website which is www.choosecranbrook.ca, ਤੁਸੀਂ ਉਹਦੇ ਤੇ login ਕਰਕੇ ਜਿਹੜੀ city ਬਾਰੇ information ਜਾਂ ਵੀ ਲੈ ਸਕਦੇ ਹੋ। ਬਾਕੀ sir is there, Preet Agency is there to help you. Any other questions, I'll be more than happy to answer it. Okay, so that's about it, I think। तो ਤੁਹਾਡਾ ਵੀ ਅਸੀਂ ਜ਼ਿਆਦਾ ਟਾਈਮ ਨਹੀਂ ਲੈਂਦੇ, ਤਾਂ ਥੈਂਕ ਯੂ ਸੋ ਮਚ ਨਵਨੀਤ ਜੀ, ਤੁਸੀਂ ਇੰਨਾ ਸਾਡੇ ਬੱਚਿਆਂ ਲਈ ਟਾਈਮ ਕੱਢਿਆ। ਥੈਂਕਸ ਸੋ ਮਚ ਐਂਡ ਹੋਪ ਟੂ ਸੀ ਯੂ ਸੂਨ। Thank you, sir. Be safe, and we will see you again sometime. Thank you. Sure, bye, thank you।